ਪੰਜਾਬੀ ਨੈਸ਼ਨਲ ਖਬਰਾਂ 'ਚ ਆਪ ਸਭ ਨੂੰ ਜੀ ਆਇਆਂ ਆਖਦੇ ਹਾਂ। ਆਓ ਪਹਿਲਾਂ ਝਾਤ ਪਾਉਂਦੇ ਹਾਂ ਅੱਜ ਦੀਆਂ ਖਾਸ ਖਬਰਾਂ 'ਤੇ। ਸਿੱਧੂ ਦੀ ਪ੍ਰਧਾਨਗੀ ਦੀਆਂ ਖਬਰਾਂ ਨੇ ਸਿੱਧੂ ਵਿਰੋਧੀ ਖੇਮਾ ਕੀਤਾ ਇਕਜੁੱਟ, 10 ਵਿਧਾਇਕਾਂ ਨੇ ਕੈਪਟਨ ਦੇ ਹੱਕ 'ਚ ਹਾਈਕਮਾਂਡ ਨੂੰ ਕੀਤੀ ਅਪੀਲ। ਹਰਿਆਣਾ ਦੇ ਗ੍ਰਹਿ ਮੰਤਰੀ ਅਨਿਲ ਵਿਜ ਨੇ ਪੰਜਾਬ ਕਾਂਗਰਸ ਦੇ ਕਲੇਸ਼ ਨੂੰ ਲੋਕਾਂ ਦੇ ਮਨੋਰੰਜਨ ਦਾ ਸਾਧਨ ਦੱਸਿਆ। ਕਿਸਾਨ ਅੰਦੋਲਨ ਨੂੰ ਲੈ ਕੇ ਕਸੂਤੇ ਫਸੇ ਪੰਜਾਬ ਭਾਜਪਾ ਦੇ ਆਗੂਆਂ ਨੇ ਕੌਮੀ ਪ੍ਰਧਾਨ ਜੇਪੀ ਨੱਡਾ ਨਾਲ ਦਿੱਲੀ ਵਿੱਚ ਕੀਤੀ ਮੀਟਿੰਗ। ਬ੍ਰਿਟੇਨ ਵਿੱਚ ਇੱਕ ਵਾਰ ਫਿਰ ਕੋਵਿਡ ਨੇ ਪੈਰ ਪਸਾਰੇ, ਇੱਕ ਦਿਨ ਵਿੱਚ 51,870 ਮਾਮਲੇ ਆਏ ਸਾਹਮਣੇ, ਲੌਕਡਾਊਨ ਦੀ ਵੀ ਆਹਟ। ਦੂਜੀ ਲਹਿਰ ਮੱਠੀ ਪੈਣ ਤੋਂ ਬਾਅਦ 10 ਮੁਲਕਾਂ ਨੇ ਭਾਰਤੀ ਪਾਸਪੋਰਟ ਧਾਰਕਾਂ ਵੱਲੋਂ ਵੀਜ਼ਿਆਂ ਸੰਬੰਧੀ ਅਰਜ਼ੀਆਂ ਲੈਣੀਆਂ ਕੀਤੀਆਂ ਸ਼ੁਰੂ। ਤੇ ਹੁਣ ਖਬਰਾਂ ਦਾ ਵਿਸਥਾਰ। ਦੋ ਪਟਿਆਲਵੀ ਆਗੂ, ਦੋਵੇਂ ਸਿੱਧੂ ਤੇ ਦੋਵੇਂ ਖਿਡਾਰੀ, ਕੈਪਟਨ ਅਮਰਿੰਦਰ ਸਿੰਘ ਅਤੇ ਨਵਜੋਤ ਸਿੰਘ ਸਿੱਧੂ, ਇਹਨਾਂ ਦਾ ਪ੍ਰਦੇਸ਼ ਪ੍ਰਧਾਨਗੀ ਨੂੰ ਲੈ ਕੇ ਅਜਿਹਾ ਪੇਚਾ ਪਿਆ ਕਿ ਸਾਰਾ ਪੰਜਾਬ ਅੱਡੀਆਂ ਭਾਰ ਹੋ ਕੇ ਦੇਖਣ ਲੱਗਾ ਏ ਕਿ ਇਹ ਸਿਆਸੀ ਖੇਡ ਪੋਲੋ ਦਾ ਖਿਡਾਰੀ ਜਿੱਤਦਾ ਹੈ ਜਾਂ ਕ੍ਰਿਕਟ ਦਾ। ਕਾਂਗਰਸੀਆਂ ਦੀਆਂ ਮੀਟਿੰਗਾਂ ਤੇ ਮੀਟਿੰਗਾਂ ਚੱਲ ਰਹੀਆਂ ਨੇ। ਹੁਣ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸੁਨੀਲ ਜਾਖੜ ਨੇ 19 ਜੁਲਾਈ ਨੂੰ ਬਾਅਦ ਦੁਪਹਿਰ 3 ਵਜੇ ਪੰਜਾਬ ਕਾਂਗਰਸ ਭਵਨ ਚੰਡੀਗੜ੍ਹ ਵਿਖੇ ਪਾਰਟੀ ਦੇ ਵਿਧਾਇਕਾਂ ਅਤੇ ਜ਼ਿਲ੍ਹਾ ਪ੍ਰਧਾਨਾਂ ਦੀ ਮੀਟਿੰਗ ਸੱਦੀ ਹੈ। ਇਸ ਬੈਠਕ ਵਿੱਚ ਸਮੂਹ ਵਿਧਾਇਕਾਂ ਅਤੇ ਜ਼ਿਲ੍ਹਾ ਪ੍ਰਧਾਨਾਂ ਵੱਲੋਂ ਮਤਾ ਪਾ ਕੇ ਪਾਰਟੀ ਦੀ ਕੌਮੀ ਪ੍ਰਧਾਨ ਸੋਨੀਆ ਗਾਂਧੀ ਨੂੰ ਭੇਜਿਆ ਜਾਵੇਗਾ ਅਤੇ ਨਾਲ ਹੀ ਹਾਈਕਮਾਂਡ ਨੂੰ ਫੈਸਲਾ ਜਲਦ ਲੈਣ ਦੀ ਮੰਗ ਵੀ ਕੀਤੀ ਜਾਵੇਗੀ। ਇੰਨਾ ਹੀ ਨਹੀਂ, ਪੰਜਾਬ ਕਾਂਗਰਸ ਦੇ 10 ਵਿਧਾਇਕਾਂ ਨੇ ਹਾਈਕਮਾਂਡ ਨੂੰ ਅਪੀਲ ਕੀਤੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਇੱਕ ਕੱਦਾਵਰ ਆਗੂ ਨੇ, ਉਹਨਾਂ ਦੀ ਭੂਮਿਕਾ ਨੂੰ ਨਜ਼ਰਅੰਦਾਜ਼ ਨਾ ਕੀਤਾ ਜਾਵੇ। ਹੁਣ ਹਾਈਕਮਾਂਡ ਕਦੋਂ ਅਤੇ ਕਿਸ ਦੇ ਹੱਕ ਵਿੱਚ ਫੈਸਲਾ ਲੈਂਦੀ ਹੈ ਇਸ ਦਾ ਸਭ ਨੂੰ ਇੰਤਜ਼ਾਰ ਹੈ। ਭਾਵੇਂ ਕਿ ਨਵਜੋਤ ਸਿੰਘ ਸਿੱਧੂ ਦੀ ਪ੍ਰਦੇਸ਼ ਪ੍ਰਧਾਨਗੀ 'ਚ ਲੱਤ ਡਾਉਣ ਵਾਲੇ ਕੈਪਟਨ ਅਮਰਿੰਦਰ ਸਿੰਘ ਨੇ ਬੀਤੇ ਕੱਲ੍ਹ ਇਹ ਆਖ ਦਿੱਤਾ ਸੀ ਕਿ ਉਹਨਾਂ ਨੂੰ ਹਾਈਕਮਾਂਡ ਦਾ ਹਰ ਫੈਸਲਾ ਮਨਜ਼ੂਰ ਹੋਵੇਗਾ, ਪਰ ਫਿਰ ਵੀ ਇੱਕ ਪੇਚ ਉਹਨਾਂ ਨੇ ਫਸਾ ਲਿਆ ਹੈ। ਕੈਪਟਨ ਨੇ ਦੋ ਟੁੱਕ ਸ਼ਬਦਾਂ ਵਿੱਚ ਆਖ ਦਿੱਤਾ ਹੈ ਕਿ ਜਦੋਂ ਤੱਕ ਸਿੱਧੂ ਉਹਨਾਂ ਖਿਲਾਫ਼ ਕੀਤੀਆਂ ਟਿੱਪਣੀਆਂ ਲਈ ਜਨਤਕ ਤੌਰ 'ਤੇ ਉਹਨਾਂ ਤੋਂ ਮਾਫ਼ੀ ਨਹੀਂ ਮੰਗ ਲੈਂਦੇ, ਉਦੋਂ ਤੱਕ ਉਹ ਸਿੱਧੂ ਨੂੰ ਨਹੀਂ ਮਿਲਣਗੇ। ਕੈਪਟਨ ਦਾ ਆਖਣਾ ਹੈ ਕਿ ਪਿਛਲੇ ਸਮੇਂ ਦੌਰਾਨ ਸਿੱਧੂ ਵੱਲੋਂ ਉਹਨਾਂ ਖਿਲਾਫ਼ ਬੇਹੱਦ ਮਾੜੀਆਂ ਟਿੱਪਣੀਆਂ ਕੀਤੀਆਂ ਗਈਆਂ ਨੇ ਅਤੇ ਸੋਸ਼ਲ ਮੀਡੀਆ 'ਤੇ ਵੀ ਸਿੱਧੂ ਨੇ ਉਹਨਾਂ ਖਿਲਾਫ਼ ਬਹੁਤ ਕੁਝ ਲਿਖਿਆ ਸੀ ਜਿਸ ਨੂੰ ਬਰਦਾਸ਼ਤ ਕਰਨਾ ਸੌਖਾ ਨਹੀਂ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਕੈਪਟਨ ਵੱਲੋਂ ਰੱਖੀ ਇਹ ਸ਼ਰਤ ਹਰੀਸ਼ ਰਾਵਤ ਨੇ ਹਾਈਕਮਾਂਡ ਤੱਕ ਪਹੁੰਚਾ ਦਿੱਤੀ ਹੈ ਅਤੇ ਅਜੇ ਤੱਕ ਹਾਈਕਮਾਂਡ ਨੇ ਇਸ 'ਤੇ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ। ਹੋ ਸਕਦਾ ਕਿ ਇਸ ਮਾਮਲੇ ਵਿੱਚ ਇੱਕ ਵਾਰ ਫਿਰ ਹਾਈਕਮਾਂਡ ਨੂੰ ਦਖਲ ਦੇਣਾ ਪਵੇ ਤਾਂ ਜੋ ਪੰਜਾਬ ਕਾਂਗਰਸ ਦਾ ਆਖਰੀ ਪੜਾਅ ਤੱਕ ਪਹੁੰਚਿਆ ਕਲੇਸ਼ ਪੂਰੀ ਤਰ੍ਹਾਂ ਸੁਲਝਾਇਆ ਜਾ ਸਕੇ। 4.5 ਸਾਲ ਦੌਰਾਨ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਅਤੇ ਉਹਨਾਂ ਦੀ ਕਾਰਗੁਜ਼ਾਰੀ ਉੱਤੇ ਸਵਾਲ ਚੁੱਕਣ ਵਾਲੇ ਅਤੇ ਉਹਨਾਂ ਨੂੰ ਅਲਟੀਮੇਟਮ ਦੇਣ ਵਾਲੇ ਰਾਜ ਸਭਾ ਮੈਂਬਰ ਪ੍ਰਤਾਪ ਸਿੰਘ ਬਾਜਵਾ ਨੇ ਕੈਪਟਨ ਨਾਲ ਉਹਨਾਂ ਦੇ ਸਿਸਵਾਂ ਫਾਰਮ ਹਾਊਸ ਵਿਖੇ ਲੰਬਾ ਸਮਾਂ ਮੁਲਾਕਾਤ ਕੀਤੀ। ਇਸ ਮੀਟਿੰਗ ਦੌਰਾਨ ਪੰਜਾਬ ਵਿਧਾਨ ਸਭਾ ਦੇ ਸਪੀਕਰ ਰਾਣਾ ਕੇਪੀ ਸਿੰਘ, ਖੇਡ ਮੰਤਰੀ ਰਾਣਾ ਗੁਰਮੀਤ ਸਿੰਘ ਸੋਢੀ ਸਮੇਤ ਕੈਪਟਨ ਦੇ ਕਈ ਹੋਰ ਕਰੀਬੀ ਵੀ ਮੌਜੂਦ ਸਨ। ਸੂਤਰਾਂ ਦੇ ਹਵਾਲੇ ਤੋਂ ਮਿਲੀ ਜਾਣਕਾਰੀ ਮੁਤਾਬਕ ਬਾਜਵਾ ਅਤੇ ਕੈਪਟਨ ਵਿਚਾਲੇ ਸਿੱਧੂ ਮਾਮਲੇ ਸਮੇਤ ਕਈ ਹੋਰ ਪਾਰਟੀ ਮਾਮਲਿਆਂ ਬਾਰੇ ਵੀ ਖੁੱਲ੍ਹ ਕੇ ਚਰਚਾ ਹੋਈ। ਖਬਰਾਂ ਇਹ ਵੀ ਨੇ ਕਿ ਸਾਬਕਾ ਪੰਜਾਬ ਕਾਂਗਰਸ ਦੇ ਪ੍ਰਧਾਨ ਅਤੇ ਰਾਜ ਸਭਾ ਮੈਂਬਰ ਸ਼ਮਸ਼ੇਰ ਸਿੰਘ ਦੂਲੋ ਨੇ ਵੀ ਹਾਈਕਮਾਂਡ ਕੋਲ ਆਪਣੀ ਪ੍ਰਧਾਨਗੀ ਲਈ ਦਾਅਵਾ ਠੋਕ ਦਿੱਤਾ ਹੈ। ਉਹਨਾਂ ਹਾਈਕਮਾਂਡ ਨੂੰ ਸਪਸ਼ਟ ਸੰਦੇਸ਼ ਭੇਜਿਆ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਜੱਟ ਸਿੱਖ ਨੇ ਅਤੇ ਪ੍ਰਧਾਨਗੀ ਲਈ ਦਲਿਤ ਆਗੂ ਨੂੰ ਮੌਕਾ ਦੇਣਾ ਚਾਹੀਦਾ ਹੈ। ਉਧਰ ਸਿੱਧੂ ਨੇ ਟਵੀਟ ਕਰਕੇ ਪ੍ਰਤਾਪ ਸਿੰਘ ਬਾਜਵਾ, ਸ਼ਮਸ਼ੇਰ ਸਿੰਘ ਦੂਲੋ, ਲਾਲ ਸਿੰਘ ਅਤੇ ਸੁਨੀਲ ਜਾਖੜ ਨਾਲ ਤਸਵੀਰਾਂ ਪਾ ਕੇ ਉਹਨਾਂ ਤੋਂ ਸਹਿਯੋਗ ਦੀ ਮੰਗ ਕੀਤੀ ਹੈ, ਪਰ ਪੰਜਾਬ ਕਾਂਗਰਸ ਦੇ ਮੌਜੂਦਾ ਕਪਤਾਨ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨਾਲ ਕੋਈ ਵੀ ਤਸਵੀਰ ਟਵੀਟ ਵਿੱਚ ਸ਼ੇਅਰ ਨਹੀਂ ਕੀਤੀ, ਜੋ ਕਿ ਇਸ ਗੱਲ ਵੱਲ ਇਸ਼ਾਰਾ ਕਰਦੀ ਹੈ ਕਿ ਸਿੱਧੂ ਅਤੇ ਕੈਪਟਨ ਵਿਚਾਲੇ ਮਨ ਮੁਟਾਵ ਅਜੇ ਵੀ ਪੂਰੀ ਤਰ੍ਹਾਂ ਬਰਕਰਾਰ ਹੈ। ਇੰਨਾ ਹੀ ਨਹੀਂ, ਪੰਜਾਬ ਕਾਂਗਰਸ ਦੇ ਪਏ ਰੇੜਕੇ ਦਾ ਸੂਬੇ ਦੀਆਂ ਵਿਰੋਧੀ ਧਿਰਾਂ ਤੋਂ ਇਲਾਵਾ ਦੂਜੇ ਰਾਜਾਂ ਦੀਆਂ ਰਾਜਸੀ ਧਿਰਾਂ ਵੀ ਖੂਬ ਲੁਤਫ ਉਠਾ ਰਹੀਆਂ ਨੇ। ਹਰਿਆਣਾ ਦੇ ਗ੍ਰਹਿ ਮੰਤਰੀ ਅਨਿਲ ਵਿਜ ਦਾ ਆਖਣਾ ਹੈ ਕਿ ਪੰਜਾਬ ਕਾਂਗਰਸ ਦੀ ਅੰਦਰੂਨੀ ਲੜਾਈ ਹੁਣ ਲੋਕਾਂ ਦੇ ਮਨੋਰੰਜਨ ਦਾ ਸਾਧਨ ਬਣ ਗਈ ਹੈ। ਖੇਤੀ ਕਾਨੂੰਨਾਂ ਦੇ ਮੁੱਦੇ 'ਤੇ ਕਸੂਤੀ ਫਸੀ ਮੋਦੀ ਸਰਕਾਰ ਪੰਜਾਬ ਵਿੱਚ ਦਿਨ ਪ੍ਰਤੀ ਦਿਨ ਪਤਲੀ ਹੋ ਰਹੀ ਪਾਰਟੀ ਦੀ ਹਾਲਤ ਨੂੰ ਲੈ ਕੇ ਚਿੰਤਤ ਦਿਖਾਈ ਦੇਣ ਲੱਗੀ ਹੈ, ਜਿਸ ਦੇ ਮੱਦੇਨਜ਼ਰ ਭਾਜਪਾ ਦੇ ਕੌਮੀ ਪ੍ਰਧਾਨ ਜੇਪੀ ਨੱਡਾ ਨੇ ਪਾਰਟੀ ਦੇ ਪੰਜਾਬ ਨਾਲ ਸੰਬੰਧਿਤ ਆਗੂਆਂ ਨਾਲ ਦਿੱਲੀ ਵਿੱਚ ਮੀਟਿੰਗ ਕੀਤੀ ਹੈ।
मिली जानकारी मुताबक आगामी विधानसभा चोणां नूं वेखदिआं अते किसानी अंदोलन नूं मुख रख के भाजपाइयां वल्लों सिर जोड़े गए। सूत्रां मुताबक इस बैठक विच किसानां वल्लों भाजपा आगूआं दे घरां नूं घेरन अते उन्हां वल्लों उलीके प्रोग्रामां दौरान किसानां वल्लों कीते जांदे रोस प्रदर्शनां बारे भी गल्लबात कीती गई। इस मौके भाजपा दे कौमी जनरल सकत्तर तरुण चुग, पंजाब मामलों के इंचार्ज ते कौमी सकत्तर दुष्यंत गौतम, पंजाब भाजपा प्रधान अश्विनी शर्मा, हरजीत सिंह गरेवाल, संगठन के जनरल सकत्तर दिनेश अते साबका मंत्री सुरजीत जैनी हाजिर सन। भावें पंजाब विच भाजपा आगामी विधानसभा चोणां लड़न लई कमर कसे करी बैठी है, पर सच तां इह है कि इस वेले किसानी मसले ने भाजपाइयां दे नक विच दम कीता होया है, जिस कारण बहुते भाजपा आगू पार्टी नूं टाटा बाय बाय भी आख चुके ने। पिंड तनौला दे लवप्रीत सिंह दी खुदकुशी दा मामला इनी दिनी सोशल मीडिया ते काफ़ी पख्या होया है। कई लोग लवप्रीत दे हक विच नितर रहे ने ते कई उसकी पत्नी बेअंत कौर की हमायत कर रहे ने, पर हुण खबरां ने कि बेअंत कौर दे मापिया ने अदालत दा दरवाज़ा खड़काया है। परिवार उन्हां दी लड़की खिलाफ़ सोशल मीडिया ते गलत प्रचार करन वालिया विरुद्ध कार्रवाई की मांग कर रहा है। उधर बेअंत कौर दे वकील अश्विनी चौधरी का आखना है कि लड़का व्याह तो बाद ही खुदकुशी करन दी गल करदा सी क्योंकि वह डिप्रैशन का मरीज सी। वकील मुताबक लड़के ने सुसाइड नोट विच किते भी अपनी कैनेडा रहिंदी पत्नी बेअंत कौर नूं दोषी नहीं ठहराया। वकील ने दस्या कि 2019 विच भी लवप्रीत ने खुदकुशी नोट लिखिया सी जिसकी कापी उसकी भैन नूं भेज दी गई सी। हुण इस मामले विच कौन गलत है कौन सही है ये तां जांच दा विषय है, पर उक्त नौजवान दे सुसाइड तों बाद कैनेडा जाण दी आड़ दे विच रिश्तियां दे नाम ते हो रहीआं सौदेबाजियां ने सब नूं सोचां विच जरूर पा दित्ता है। भारत विच कोरोना वायरस दी दूजी लहर अजे पूरी तरह खत्म नहीं हुई कि तीजी लहर दी चेतावनी जारी कर दित्ती गई है। बहुत सारे राज्यां विच तालाबंदी विच ढिल, हिल स्टेशनों विच तेजी नाल वध रही भीड़ अते लोकां दी लापरवाही कारण देश विच स्थिति तेजी नाल बिगड़ रही है, जिस दे मद्देनज़र इंडियन काउंसिल ऑफ मैडिकल रिसर्च दे मुख विज्ञानी प्रोफेसर समीरन पांडा ने खदशा जाहिर किया है कि कोविड-19 की तीजी लहर अगस्त के अंत तक आ जाएगी। उन्होंने अनुमान लगाया है कि तीजी लहर दौरान हर दिन तकरीबन 1 लाख केस सामने आएंगे। वो अगे आखते हैं कि जे वायरस अगे नहीं बदलता तो पहली लहर वांग होगी, पर जे वायरस ने अपना रूप बदलिया तो स्थिति बहुत भयानक हो सकती है। उन्होंने ये भी आख्या कि आने वाली लहर दूजी लहर जिनी विनाशकारी नहीं होगी। प्रोफेसर पांडा का मानना है कि घट टीकाकरण दर अते तालाबंदी विच ढिल कारण कोरोना के मामलों के विच तेजी नाल वाधा हो सकता है। भारत नूं कोरोना महामारी की दूजी लहर तो लगातार राहत मिलती नज़र आ रही है। केंद्रीय सेहत विभाग के ताज़ा अंकड़िया मुताबक बीते 24 घंटिया 41,157 नवे कोरोना केस सामने आए ने, जिस नाल मुल्क विच कोरोना पीड़ितों की कुल गिनती 3,11,06,065 तक पहुँच गई है। इस महामारी कारण एक दिन 518 जाना जान नाल मरन वालियां दी गिनती 4,13,609 तक अपड़ गई है। सुकून वाली गल ए है कि इस समय दौरान 42,004 लोगों ने कोरोना नूं मात दिती है, जिस नाल सेहतयाब होने वाले व्यक्तियों की संख्या वध के 3,02,69,796 तक अपड़ गई है। इस वेले भारत में 4,22,660 एक्टिव केस ने। कुल मिला के इस वेले मुल्क विच कोरोना के हालात काबू विच ने। भारत विच दूजी कोरोना लहर कारण होईयां हज़ारां मौतां अते लाग दे लखां नवे मामले आउण तों बाद बहुत सारे देशां ने भारत तों आवाजाई रोक दित्ती सी, पर हुण स्थिति काबू विच आउंदी देख के 10 मुल्कां ने भारतीय पासपोर्ट धारकां वल्लों वीज़ियां संबंधी अर्जियां लैणियां शुरू कर दित्तियां ने, जिन्हां विच बंगलादेश, साउदी अरब, संयुक्त अरब अमीरात, मोरोको, क्रोएशिया, आइसलैंड, नॉर्वे, नीदरलैंड, स्विट्जरलैंड अते कैनेडा शामिल है। इत्थे ये दसना बनता है कि कैनेडा ये अर्जियां 19 जुलाई तो लैनियां शुरू करेगा। अगली खबर ब्रिटेन की है, जिथे कोरोना वायरस ने एक बार फिर खंभ खिलार लए ने। ब्रिटेन विच जनवरी तो बाद पहली बार एक दिन विच 50,000 तो वधेरे कोविड केस मिले ने अते एक दिन विच 49 मौतां रिकॉर्ड कीतियां गईयां ने। हैल्थ डिपार्टमेंट मुताबक देश विच एक दिन विच 51,870 कोरोना पॉजिटिव मामले मिले ने। सेहत विभाग के अंकड़े दसते हैं कि एक हफ्ते दे विच पॉजिटिव केसां दी गिनती 45% तक वधी है। इना ही नहीं, हस्पतालां विच फिर तो भीड़ लगन लगी है, जिस तरह उत्थे कोरोना ने रफ्तार फड़ी है, एक बार फिर तो लॉकडाउन की आहट सुनाई देन लगी है। हालांकि वधदे मामलों लई माहिरां ने
ਕੋਰੋਨਾ ਪਾਬੰਦੀਆਂ 'ਚ ਢਿੱਲ ਨੂੰ ਦੋਸ਼ੀ ਠਹਿਰਾਇਆ ਹੈ। ਬ੍ਰਿਟੇਨ ਦੇ ਸਿਹਤ ਮੰਤਰੀ ਸਾਜਿਦ ਜਾਵਿਦ ਮੁਤਾਬਕ ਮੁਲਕ ਵਿੱਚ 2/3 ਨੌਜਵਾਨਾਂ ਨੂੰ ਕੋਵਿਡ-19 ਟੀਕੇ ਦੀਆਂ ਦੋਵੇਂ ਖੁਰਾਕਾਂ ਮਿਲ ਚੁੱਕੀਆਂ ਨੇ। ਇਸ ਦੇ ਨਾਲ ਹੀ ਖਬਰਾਂ ਦਾ ਇਹ ਬੁਲੇਟਿਨ ਖਤਮ ਹੁੰਦਾ ਹੈ। ਮੈਨੂੰ ਸਵਲੀਨ ਕੌਰ ਜੱਸੜ ਨੂੰ ਦਿਓ ਆਗਿਆ। ਧੰਨਵਾਦ।